ਇਹਨਾਂ ਸ਼ੋਰੂਮਾਂ ਸ਼ੋਰੂਮਾਂ ਦੇ ਵਿੱਚ ਉਹ ਟਾਪ ਸ਼ਾਪ ਕਿਸ ਤਰ੍ਹਾਂ ਲੱਗਣਾ ਹੁੰਦਾ। ਹੁਣ ਇੱਕ ਸਾਦਾ ਜਿਹਾ ਬੰਦਾ ਹੋਵੇ, ਮੇਰੇ ਜਿਹਾ ਬਿਲਕੁਲ ਸਾਦਾ ਜਿਹਾ ਬੰਦਾ ਹੋਵੇ, ਉਸ ਗੱਡੀਆਂ ਨਹੀਂ ਸਮਝ ਹੋਵੇ ਕੋਈ ਵੀ ਨਹੀਂ, ਤੇ ਉਸ ਤੇ ਸਿਆਣਾ ਨਾਲ ਆਣਨਾ ਹੀ ਆਣਨਾ। ਮਾਸ਼ਾਅੱਲਾ ਕਮਰਾਨ ਬਾਈ, ਤੁਸੀਂ ਤਾਂ ਸਾਦੇ ਨਹੀਂ ਹੋ। ਗੱਲਾਂ ਕਰਸਾਂ ਖਰੀਆ ਸਾਫ ਸੱਚੀਆਂ ਤੇ ਸੁੱਚੀਆਂ ਸੁਭਨੀਆਂ ਗੱਲਾਂ ਕਾਰ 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 ਕੇ ਵਿੱਚ ਹਨੇਰਾ ਪੈਣਾ ਪੈਣਾ, ਤੇ ਮੈਂ ਆਹਨਾ ਜਲਦੀ ਜਲਦੀ ਗੱਲਾਂ ਕਰਸਾਂ ਤੇ ਸੋਹਣੀਆਂ ਗੱਲਾਂ ਕਰਸਾਂ। ਮੇਰਾ ਨਾਂ ਹੈ ਕਮਰਾਨ ਅਸਰ, ਮੈਂ ਤੁਸੀਂ ਫੇਸਬੁੱਕ ਯੂਟਿਊਬ ਟਿਕਟੋਕ ਤੇ ਵੇਖਦੇ ਰਹਿੰਦੇ ਹੋ। ਮਾਸ਼ਾਅੱਲਾ ਜੀ, ਇਸ ਟਾਈਮ ਮੈਂ ਆਪਣੇ ਇਲਾਕੇ ਵਿੱਚ ਖਲੋਤਾ ਪਿਆ ਟੈਕਸਲਾ ਦੇ ਵਿੱਚ, ਤੇ ਟੈਕਸਲਾ ਵਿੱਚ ਜਿਹੜਾ ਗੱਡੀਆਂ ਨੇ ਸ਼ੋਰੂਮ ਸ਼ੂਮ ਲੱਗੇ ਹੋਣੇ ਨਾ, ਤੇ ਉਹਨਾਂ ਸ਼ੋਰੂਮਾਂ 'ਚ ਖਲੋਤਾ ਪਿਆ, ਤੇ ਮੇਰੇ ਨਾਲ ਕੁਝ ਭਰਾ ਖਲੋਤੇ ਪਏ, ਤੇ ਜ਼ਰਾ ਇਹਨਾਂ ਨਾਲ ਲਾਉਂਦੇ ਹਾਂ ਦਿਲਚਸਪ ਕਿਸਮ ਦੀ ਗੱਪ ਛੱਪੋ, ਤੇ ਇਹ ਵੀਡੀਓ ਪੂਰੀ ਵੇਖਣੀ ਹੈ ਤੇ ਸ਼ੇਅਰ ਵੀ ਕਰਨਾ ਤੇ ਕਮੈਂਟ ਵਿੱਚ ਆਪਣੀ ਰਾਏ ਵੀ ਦੇਣੀ ਹੈ। ਬੜੀ ਇੰਟਰਸਟਿੰਗ ਕਿਸਮ ਦੀ ਵੀਡੀਓ ਅਸੀਂ ਨੇ, ਠੀਕ ਹੈ ਨਾ। ਮਾਸ਼ਾਅੱਲਾ ਜੀ, ਅਸਲਾਮ ਅਲੈਕੁਮ। ਵਾਲੇਕੁਮ ਅਸਲਾਮ ਜੀ। ਵੀਰ ਨਾਂ ਕੀ ਹੈ? ਰਾਜਾ ਫਾਰੁਖ। ਰਾਜਾ ਸਾਹਿਬ, ਤੁਸੀਂ ਆਨਾ ਕੁਛ ਇੱਥੇ ਜਾਂ ਕੋਈ ਗੱਡੀ ਕਿਨ ਕੇ ਆਉਂਦੀ ਨਹੀਂ ਜਾਂ ਕਿਣਨੇ ਆਏ ਹੋ? ਜਨਾਬ, ਮੇਰਾ ਸ਼ੋਰੂਮ ਹੈ ਸਕਾਈ ਲਾਈਨ ਮੋਟਰਸ। ਸਕਾਈ ਲਾਈਨ ਮੋਟਰ, ਕਿੰਨੇ ਟਾਈਮ ਤੋਂ ਆਲਰੇਡੀ ਸ਼ੋਰੂਮ ਨਾਲ ਕੰਮ ਕਰ ਰਹੇ ਹੋ? ਸਰ, ਮੈਂ ਰੀਸੈਂਟਲੀ ਹੋਲੀ ਤਕਰੀਬਨ 5-6 ਮਹੀਨੇ ਹੋਏ ਨੇ ਇਸ ਸਟਾਰਟ ਕੀਤਾ। 5-6 ਪਹਿਲੇ ਮੈਂ ਮੇਰਾ ਜਿਹੜਾ ਨਾ ਤਕਰੀਬਨ 10-12 ਸਾਲ ਹੋ ਗਏ ਨੇ ਇਸ ਫੀਲਡ ਵਿੱਚ। ਫਿਰ ਤਾਂ ਤੁਸੀਂ ਪਤਾ ਹੋ ਸੀ ਨਾ ਇਹਨਾਂ 5-6 ਮਹੀਨਿਆਂ 'ਚ ਕਿੰਨੀ ਕੁਝ ਦੌਲਤ ਇਕੱਠੀ ਕੀਤੀ ਪਈ ਨੇ। ਸਰ, ਦੌਲਤ ਤਾਂ ਦਾਲ ਦਲੀਆ ਹੀ ਨਿਕਲਣਾ, ਦੌਲਤ ਦਾ ਇਸ ਟਾਈਮ ਤੋਂ ਜਿਹੜੇ ਹਾਲਾਤ ਹੋਏ ਨੇ, ਮੁਲਕ ਨੇ ਵੀ ਕੋਈ ਨਹੀਂ ਆ ਸਕਣਾ ਕਿ ਦੌਲਤ ਇਕੱਠੀ ਕੀਤੀ ਹੈ। ਬਸ ਅੱਲਾ ਦਾ ਸ਼ੁਕਰ ਹੈ, ਅਲਹਮਦੁਲਿਲਾ, ਅੱਲਾ ਨੇ ਬੜਾ ਆਸਾਨ ਹੈ। ਜਿਸ ਬੰਦੇ ਘਿਣਨੀ ਹੈ ਨਾ ਗੱਡੀ, ਉਹ ਅਕਸਰ ਨਾਲ ਆਪੇ ਨਾਲ ਸਿਆਣਾ ਕਹਿੰਦਾ ਨੇ, ਉਹ ਸਿਆਣਾ ਹੀ ਉਹਨਾਂ ਜਿਹੜਾ ਨਾ ਪੈ ਵਿੰਦਾ ਹੁੰਦਾ, ਉਹ ਹੀ ਟਾਪ ਲਾ ਵਿੰਦਾ ਹੁੰਦਾ, ਜਿਹੜਾ ਨਾ ਸ਼ੋਰੂਮ ਉੱਤੇ ਨਹੀਂ ਲੱਗ ਸਕਣਾ। ਬਾਹਰ ਅੱਗੇ ਪਿੱਛੇ ਜਿਹੜੀਆਂ ਓਪਨ ਗੱਡੀਆਂ ਖਲਦੀਆਂ ਹੁੰਦੀਆਂ ਨੇ, ਇਸ ਵਿੱਚ ਜਿਹੜਾ ਨਾ ਅਗਲਾ ਬੰਦਾ ਕਮਿਟਮੈਂਟ ਕਰਕੇ ਇੰਨਾ, ਅਤੇ ਅਸੀਂ ਤਾਂ ਅਲਹਮਦੁਲਿਲਾ ਜਾਂ ਕੰਮ ਨਾ ਕਰਦੇ ਹਾਂ ਤਾਂ ਨਾ ਕਿਸੀਆਂ ਘਰੋਂ ਦਿੰਦੇ ਹਾਂ। ਹੁਣ ਇੱਕ ਸਾਦਾ ਜਿਹਾ ਬੰਦਾ ਹੋਵੇ, ਮੇਰੇ ਜਿਹਾ ਬਿਲਕੁਲ ਸਾਦਾ ਜਿਹਾ ਬੰਦਾ ਹੋਵੇ, ਉਸ ਗੱਡੀਆਂ ਨਹੀਂ ਸਮਝ ਹੋਵੇ ਕੋਈ ਵੀ ਨਹੀਂ, ਤੇ ਉਸ ਤੇ ਸਿਆਣਾ ਨਾਲ ਆਣਨਾ ਹੀ ਆਣਨਾ। ਮਾਸ਼ਾਅੱਲਾ ਕਮਰਾਨ ਬਾਈ, ਤੁਸੀਂ ਤਾਂ ਸਾਦੇ ਨਹੀਂ ਹੋ। ਨਹੀਂ, ਕਸਮੇ ਖੁਦਾ ਨਹੀਂ, ਮਾਂ ਨੇ ਗੱਡੀਆਂ ਨਹੀਂ ਸਮਝਣੀ, ਸੱਚ ਆਖ ਸਾਖ ਸੱਚ ਨਹੀਂ ਪਿਆ ਦੱਸਣ ਨੇ, ਮਾਂ ਬਿਲਕੁਲ ਗੱਡੀ ਕੋਈ ਵੀ ਨਹੀਂ ਨੇ, ਅਤੇ ਮਿਹਰਬਾਨੀ ਕਰਕੇ ਗੱਡੀਆਂ ਨੇ ਵਾਲੇ ਨਾਲ ਮਾਂ ਫੋਨ ਨਾ ਕਰਿਆ ਕਰੋ, ਰਾਤੀ 2-5 ਦਫਾ ਤੁਸੀਂ ਫੋਨ ਆਇਆ, ਫਲਾਣੀ ਗੱਡੀ ਆ, ਸੱਚਾਈ ਨੇ ਮੈਂ ਗੱਡੀਆਂ ਨਾਲ ਕੰਮ ਨਾ ਕਰਨਾ ਨੇ, ਅਤੇ ਮਾਂ ਗੱਡੀਆਂ ਨਹੀਂ ਸਮਝੀ ਕੋਈ ਵੀ ਨਹੀਂ, ਤੁਸੀਂ ਹਵਾਲੇ ਨਾਲ, ਅਤੇ ਮੈਂ ਸਾਦਾ ਹੋਇਆ ਕਿ ਨਾ ਹੋਇਆ? ਜੀ ਬਿਲਕੁਲ, ਇਹ ਗੱਲ ਤਾਂ ਤੁਸੀਂ ਨਹੀਂ ਬਜਾਵੇ। ਅੱਛਾ, ਹੁਣ ਦੱਸੋ ਕਿ ਚਲੋ ਟੈਕਨੀਕਲੀ ਪੁਆਇੰਟ ਹੈ, ਕੋਈ ਗੱਡੀ ਬੰਦਾ ਨਵੀਂ ਕਿੰਨਾ ਹੀ ਪੈਣਾ, ਠੀਕ ਹੈ, ਉਹਨਾਂ ਉਸ ਕਿਸ ਕਿਸ ਚੀਜ਼ਾਂ ਦੀ ਇਤਿਆਤ ਕਰਨੀ ਚਾਹੀਦੀ? ਸਰ, ਸਭ ਤੋਂ ਪਹਿਲੇ ਤਾਂ ਜਿਹੜਾ ਨਾ ਗੱਡੀ 'ਤੇ ਚਲੋ ਜੋ ਵੀ ਕਿੰਨਾ ਪੈ ਉਹਦੇ ਅਲੱਗਾ ਚੈਪਟਰ ਹੈ ਨਾ, ਸਭ ਤੋਂ ਪਹਿਲੇ ਡਾਕੂਮੈਂਟਸ ਠੀਕ ਹੋਣੇ ਚਾਹੀਦੇ ਹਨ, ਫਿਰ ਉਸ ਤੋਂ ਬਾਅਦ ਜਿਸ ਬੰਦੇ ਕੋਲ ਕਿੰਨੇ ਪਏ ਉਹ ਠੀਕ ਹੋਣਾ ਚਾਹੀਦਾ, ਫਿਰ ਉਸ ਤੋਂ ਬਾਅਦ ਤੇਰੀ ਆਪਸ਼ਨ ਤੁਸੀਂ ਗੱਡੀ ਦਾ ਨਹੀਂ ਵੇਚੋਗੇ, ਗੱਡੀ ਐਕਸੀਡੈਂਟ 'ਤੇ ਨਹੀਂ ਆਇਆ ਕਿ ਗੱਡੀ ਟੈਂਪਰ 'ਤੇ ਨਹੀਂ, ਡਾਕੂਮੈਂਟਸ ਟੈਂਪਰ ਚੈਸਿਸ ਇਹ ਸਾਰੀਆਂ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ। ਡਾਕੂਮੈਂਟਾਂ 'ਤੇ ਚਲੋ 1-5 ਤਾਂ ਤੁਸੀਂ ਸਰਕਾਰੀ ਆਲਰੇਡੀ ਸਿਲਸਿਲਾ ਉੱਥੋਂ ਤੁਸੀਂ ਪਤਾ ਲੱਗ ਪੈਂਦਾ, ਹੁਣ ਬੰਦੇ ਨਾਲ ਦੁਆ ਜਿਹੜਾ ਤੁਸੀਂ ਆਖਿਆ ਬੰਦਾ ਠੀਕ ਹੋਣਾ ਚਾਹੀਦਾ, ਬੰਦੇ ਨਾਲ ਕਿਉਂ ਪਤਾ ਲੱਗ ਸੀ ਬੰਦਾ ਠੀਕ ਹੈ ਗੱਲੋਂ 'ਤੇ? ਸਰ, ਜ਼ਾਹਰੀ ਗੱਲ ਹੈ, ਜਿਸ ਟਾਈਮ ਤੱਕ ਤੁਸੀਂ ਗੱਡੀ ਕਿੰਨੇ ਪਿਓ, ਪਹਿਲੇ ਤਾਂ ਚਾਹੀਦਾ ਕਿ ਲੋਕਲ ਏਰੀਏ ਨੇ ਬੰਦੇ ਕੋਲ ਗੱਡੀ ਤੁਸੀਂ ਕਿਨੋ, ਅਤੇ ਲੋਕਲ ਏਰੀਏ ਨੇ ਬੰਦੇ ਕੋਲ ਕਿੰਨਾ ਵੇ ਗੱਡੀ ਕਿੰਨਾ, ਜਾਂ ਤੁਸੀਂ ਸ਼ੋਰੂਮ ਤੋਂ ਕਿੰਨੇ ਹੋ, ਤਾਂ ਅਗਲਾ ਬੰਦਾ ਰਿਸਪੋਂਸੀਬਲ ਹੈ। ਹਾਂ, ਹੁਣ ਇਹ ਹੁਣ ਓਪਨ ਬਾਜ਼ਾਰ ਹੈ, ਹੁਣ ਇੱਕ ਬੰਦਾ ਕਦੇ ਆ ਵੀਂਦਾ, ਮਿਸਾਲ ਤੌਰ 'ਤੇ ਸਿੰਧ ਤੂੰ ਆ ਵੀਂਦਾ, KPK ਤੂੰ ਆ ਵੀਂਦਾ, ਜਿਸ ਨਾਲ ਜਾਣ ਪਹਿਚਾਣ ਹੀ ਨਹੀਂ ਹੈ, ਜਿਸ ਇਲਾਕੇ ਨੇ ਅਸੀਂ ਲੋਕ ਵਾਕਫ ਨਾ ਵਾਂ, ਅਗਰ ਅਸੀਂ ਉਸ ਕੋਲ ਕਹਿ ਸਕਦੇ ਹਾਂ ਤਾਂ ਕੱਲ੍ਹ ਕੋਈ ਮਸਲਾ ਬਣ ਸਕਣਾ, ਉਸ ਤੱਕ ਅਪਰੋਚ ਕਰਨਾ ਥੋੜ੍ਹਾ ਮੁਸ਼ਕਿਲ ਹੋ ਵੀਂਦਾ। ਅੱਛਾ, ਰਾਜ ਸਾਹਿਬ ਆਖਰੀ ਕਿਸਾਨਾ ਬੰਦਾ ਨਾ ਆਣੀ ਹੋ, ਕਿਸਾਨਾ ਹੀ ਤੁਸੀਂ ਟਾਪ ਲਾਉਣਾ ਹੋਣਾ,
ਹੁਣ ਜਿਸ ਬੰਦੇ ਅਗਰ ਸਮਝ ਨਹੀਂ ਹੈ ਉਹ ਕੀ ਕਰੇ ਕਮੇਂਟ ਵਿੱਚ ਜ਼ਰਾ ਤੁਸਾਂ ਵੀ ਜ਼ਰੂਰੀ ਇਸ ਦੇ ਮੁਤਾਲਕ ਦੱਸਣਾ ਵੇ ਅਤੇ ਫਿਰ ਆਖਰ ਤਰ੍ਹਾਂ ਗੱਲਾਂ ਸਾਡੇ ਇਹਨਾਂ ਟੈਕਨੀਕਲੀ ਦੱਸੀਆਂ ਨੇ। ਇੱਕ ਨੰਬਰ ਚੀਜ਼ ਦੱਸਾਂ ਨੇ ਕਿ ਜ਼ਰਾ ਜੀ ਕਿ ਡਾਕੂਮੈਂਟ ਆ ਤੁਸੀਂ ਜਾਂਚ ਪੜਤਾਲ ਕਰੋ 15 ਤੋਂ ਚੈੱਕ ਕਰੋ ਬੰਦਾ ਇੱਕ ਨੰਬਰ ਹੋਣਾ ਚਾਹੀਦਾ ਉਸਾ ਕਿਸ ਤਰ੍ਹਾਂ ਹੋਣਾ ਚਾਹੀਦਾ ਉਸਨੇ ਮੂੰਹ 'ਤੇ ਲਿਖਿਆ ਕੋਈ ਵੀ ਨਹੀਂ ਹੋਣਾ। ਤੀਸਰੇ ਨੰਬਰ 'ਚ ਤੁਸਾਂ ਨੇ ਇਹ ਵੀ ਕਿ ਟੈਂਪਟ ਸ਼ੈਂਪਟ ਨਾ ਹੋਵੇ ਗੱਡੀ ਦੀ ਕੰਡੀਸ਼ਨ ਚੈੱਕ ਕਰਨਾ। ਹੁਣ ਜੇ ਸਾਨੂੰ ਸਮਝ ਨਹੀਂ ਹੈ ਉਹ ਕੀ ਕਰੇ ਕਮੇਂਟ ਵਿੱਚ ਤੁਸਾਂ ਵੀ ਆਪਣੀ ਰਾਏ ਤੁਸਾਂ ਜ਼ਰੂਰ ਦੇਣੀ ਹੈ। ਹਨੇਰਾ ਪਿਆ ਪੈਣਾ, ਮਿਲਦੇ ਹਾਂ ਇਨਸ਼ਾਅੱਲਾ ਨੈਕਸਟ ਵੀਡੀਓ 'ਚ। ਆਪਣਾ ਬਹੁਤ ਸਾਰਾ ਖਿਆਲ ਰੱਖਿਓ। ਫੀ ਅਮਾਨ ਅੱਲਾਹ, ਪਾਕਿਸਤਾਨ ਜ਼ਿੰਦਾਬਾਦ।